लाके आई। ले आनी है मम्मी। आ लो मम्मी पानी। हम तो खंगे छिड़ी जांदी है। देव नहीं आया हैगा? नहीं मम्मी, ए नहीं हजे आए। अच्छा, एक मैं खंग छिड़ी जाती है, ये पता नहीं कितों भैड़ी बीमारी लग गई। मेरी दवाई भी लियाने वाली है पुत। कोई ना मम्मी, फिर की हो गई जी थोड़ी दवाई खत्म हुई हुई है? तुसी फिकर ना करो, अज इन्हों तनखाह मिलनी है। मैं तो इन्हों कह रहना भी सब तो पहला थोड़ी दवाई लैके आनी है। आप अगे तो मैं सिलाई कर लेंदी सी, कुछ हथ पले रहिंदा सी। आ जिद्दण खंग दी बीमारी छिड़ी है ना, मैनू सारा खर्चा ही देव दे सिर ते पै गया। मम्मी तुसी एवें क्यों सोची जाने हो, ये करता रहे ने, ये कहड़ा किसी चीज तो पिछे हटे आ। ये तो है पुत, पर फिर भी एक तो दो हथां दी कमाई दा फर्क तो पैंदा ही आ। किथे एक बंदे ने कमाउणा, किथे दो बंदियां ने कमाउणा। वो तो है मम्मी, मैं समझ सकती हाँ। मेरे करके तेनू भी जॉब छड्डनी पै गई, जेडे पैसे तेनू आउंदे सी ओह भी आउणा बंद हो गए। ओहो मम्मी, तुसी तो पता नहीं दिमाग दे विच की गल्लां लियाई जाने हो। औखा टाइम आ, हौली हौली निकल जूगा। जॉब तो मैं फिर भी कर लूंगी, पर तुसी ठीक होने चाहिए हो पहला। मैं भी ठीक हो जू, मेरा घर भी ठीक हो जाए। आ देव नू जेड़ी बुरी लत लगी हुई है ना, बस ये छुट जाए फिर मैं बेफिक्र। नाले देव हजे तक आया ही नहीं हैगा। मम्मी असल दे विच ना ये फैक्ट्री दे विच ओवर टाइम लाउंदे आ ताकि ये वध तो वध पैसे जोड़ सकन। नाले अज इन्हां नू सच तनखाह भी मिलनी सीगी तां करके लेट हो गए होणे आ। बस आउंदे ही होणगे, टाइम तां काफी हो गया। चल ठीक आ पुत, बस हुण सीधा तनखाह लै के घर नू ही आवे। मेरे तो बहुत जिम्मेवारियां ने, काम करने मैं जिम्मेवारी थोड़े तो थोड़े ना कलिया सारे ने। फिर यार तू जा। ओ भरावा अज चल पा, कल तो करनी कोई ना। अज की है? अज कत्ती तरीक आ। कत्ती तरीक नूं की हुंदा बई? ओ कत्ती मार्च, अज ठेके टुटने आ, अद्धे रेट ते मिलनियां ने। अद्धे रेट ते चलिए फिर, ताही तां मैं खड़ा, मैंने तैनूं तां तनखाह भी मिल गई। चल चलिए। चल फिर तू किधर? ले यार चलते हैं। अपना जा तू यार, मैं चले जाना, मैं कितने होर जाना। यार उत्थे ही जाना आपा। नहीं नहीं मैं कितने होर जाना, तू जा, मैं पसंद करा दूं यार। तू चल यार, मैं कितने होर जाना यार। दस बार दे यार। चंगा बंदा यार, मैं दस्या मैनू ही छड्ड गया। आ गए तुसी?
ਆ ਕੀ ਲੈ ਕੇ ਆਏ ਹੋ? ਉਹ ਕੁਛ ਨਹੀਂ, ਮੇਰਾ ਸਮਾਨ ਆ। तनखाह मैं पेटी क्यों ली आ? तू नहीं पूछना है ना, तेरा घर वाला अज पैसे बचा के आया। पैसे बचा के? हाँ, तू तो भोली है, तेनू जमा ही नहीं पता भी इत्थे की हुंदा की नहीं। वो अज 31 मार्च आ अज ठेके टुटे आ, दारू सस्ती मिले आ। सस्ती? हाँ, होर की भोली है। देख जेड़ी बोतल 500 दी आ ओ 250 दी मिली आ, यानी कि एक दे नाल एक फ्री, एक बोतल दे पैसे दे विच दो बोतल। तू सोच मैं किन्ना खर्चा बचाया, किन्नी बचत कीती आज मैं। सवा फायदा कीता? तुसी बोतल दा रेट तां देख लिया वी एक दे विच तुहानू दो मिलदियां ने, ए नहीं देखिया वी कट्ठियां लिया के तुसी पीओगे वी वध। फिर ता ए भी पता होगा भी आज राशन लेके आना सी। ओ तू ले आ फिर, मैं कदों रुके? राशन ना कोई मुफ्त च नहीं वंडदा, फिर ता ओदे लई पैसे चाहिदे आ। पैसे? पैसे मैं तेनू हुणे दिंदा ले। ₹1600? बाकी पैसे किथे आ? बाकी खर्चे गए, तेरा राशन आ जू इहदे च। राशन तां आ जूगा, दुध दा बिल ते घर दा बिल तनखाह मिल जू, सारा कुछ ठीक हो जू। 31 मार्च साल च एक बार आउंदी आ, ते महीना 12 बार आउंदा, मैं किवें मौका छड्ड दिंदा? ਇਹ ਤਾਂ ਤੁਹਾਨੂੰ ਪਤਾ, ਪਰ ਇਹ ਨਹੀਂ ਪਤਾ ਵੀ ਮੈਂ ਗੁਜ਼ਾਰਾ ਕਿਵੇਂ ਕਰਦੀ ਆ। ਕਦੇ ਆਲੂ ਨਾਲ, ਕਦੇ ਅਚਾਰ ਰੱਖ ਕੇ ਬੱਚਿਆਂ ਨੂੰ ਰੋਟੀ ਦਿੰਨੀ ਆ, ਇਹ ਕਹਿ ਕੇ ਵੀ ਪੁੱਤ ਅੱਜ ਖਾ ਲਓ ਕੱਲ ਨੂੰ ਆਪਾਂ ਆ ਬਣਾਵਾਂਗੇ ਉਹ ਬਣਾਵਾਂਗੇ, ਤੇ ਤੁਸੀਂ ਪੈਸੇ ਬਰਬਾਦ ਕਰਨ ਲੱਗੇ ਇੱਕ ਵਾਰ ਨਹੀਂ ਸੋਚਿਆ? ਦੇਵ ਦਾਰੂ ਬਿਨਾਂ ਤਾਂ ਸਰਜੂ, ਪਰ ਰਾਸ਼ਨ ਬਿਨਾਂ ਸਰਜੂਗਾ ਨਾ? ਪੇਟੀ ਖਰੀਦਦੇ ਹੋਏ ਤੁਹਾਨੂੰ ਇੱਕ ਵਾਰ ਵੀ ਘਰ ਦੇ ਹਾਲਾਤ ਯਾਦ ਨਹੀਂ ਆਏ? ਉਹ ਮੰਮੀ ਇੰਨੀ ਬਿਮਾਰ ਆ, ਦਵਾਈ ਤੋਂ ਬੈਠੀ ਆ, ਤੁਹਾਨੂੰ ਉਹ ਨਹੀਂ ਯਾਦ ਆਏ? ਹੁਣ ਮੈਂ ਮੰਮੀ ਨੂੰ ਕੀ ਕਹੂੰਗੀ ਦੱਸਿਓ ਮੈਨੂੰ? ਤੈਨੂੰ ਕਹਿਣ ਦੀ ਕੁਛ ਲੋੜ ਨਹੀਂ ਹੈਗੀ, ਆ ਪੈਸੇ ਮੈਨੂੰ ਫੜਾ, ਨਾ ਤਾਂ ਇਸ ਘਰ ਦੇ ਵਿੱਚ ਰਾਸ਼ਨ ਆਊਗਾ ਤੇ ਨਾ ਦਵਾਈ। ਮੰਮੀ ਇਹ ਕੀ ਕਹਿ ਰਹੇ ਤੁਸੀਂ? ਸਹੀ ਕਹਿ ਰਹੀ ਆ, ਤੂੰ ਪੈਸੇ ਫੜਾ, ਤੂੰ ਜਾ ਵੀ ਲੋ। ਪਰ ਮੰਮੀ ਮੈਂ ਤੈਨੂੰ ਕਿਹਾ ਨਾ ਵੀ ਤੂੰ ਜਾ। ਚੱਕ ਆਪਣੇ ਪੈਸੇ, ਇੱਕ ਦਾਰੂ ਦੀ ਪੇਟੀ ਹੋਰ ਲੈ ਆ, ਸਾਡਾ ਤਾਂ ਦਵਾਈ ਵੀ ਨਾ ਤੇ ਰੋਟੀ ਵੀ ਨਾ ਸਰ ਜੂਗਾ, ਪਰ ਤੇਰਾ ਦਾਰੂ ਵੀ ਨਾ ਨਹੀਂ ਸਰਨਾ। ਇੱਦਾਂ ਕਾਹਤੇ ਕਹਿੰਦੀ ਆ? ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਮੈਂ ਸਸਤੇ ਦੇ ਚੱਕਰਾਂ ਦੇ ਵਿੱਚ
ਘਰ ਦੇ ਖਰਚਿਆਂ ਦਾ ਭੁੱਲ ਗਿਆ ਸੀ। ਨਾ ਪੁੱਤ ਫੜ ਪੈਸੇ, ਹੁਣ ਤਾਂ ਤੂੰ ਗਲਤੀ ਕਰਤੀ। ਉਹ ਸਬਜ਼ੀ ਵਿੱਚ ਵੀ ਹੱਦ ਤੋਂ ਵੱਧ ਪਿਆਜ਼ ਤੇ ਟਮਾਟਰ ਪੈ ਜਾਣ ਨਾ ਉਹ ਵੀ ਖਰਾਬ ਹੋ ਜਾਂਦੀ ਆ। ਉਹ ਤੇਰਾ ਤਾਂ ਸਰੀਰ ਹੈ, ਹੱਦ ਤੋਂ ਵੱਧ ਪੀਵੇਂਗਾ ਠੀਕ ਰਹੂਗਾ? ਪੁੱਤ ਮੈਂ ਤੇਰੀ ਮਾਂ, ਮੇਰਾ ਸਮਝਾਉਣਾ ਤੈਨੂੰ ਫਰਜ਼ ਹੈ। ਜੇ ਤੂੰ ਸਮਝ ਲਏਗਾ ਤਾਂ ਠੀਕ ਹੈ, ਜੇ ਨਹੀਂ ਸਮਝੇਗਾ ਤੇਰੀ ਜ਼ਿੰਦਗੀ ਤਾਂ ਖਰਾਬ ਹੈਗੀ ਹੋਈ ਆ, ਨਾਲ ਸਾਡੀ ਵੀ। ਪੁੱਤ ਤੂੰ ਕਦੇ ਇਹ ਸੁਣਿਆ ਵੀ ਦਾਰੂ ਪੀਣ ਨਾਲ ਫਲਾਣਾ ਬੰਦਾ ਠੀਕ ਹੋ ਗਿਆ ਜਾਂ ਉਹਦਾ ਘਰ ਠੀਕ ਹੈ? ਦਾਰੂ ਨਾਲ ਹਮੇਸ਼ਾ ਘਰ ਖਰਾਬ ਹੁੰਦੇ ਨੇ। ਮੈਂ ਨਹੀਂ ਚਾਹੁੰਦੀ ਵੀ ਮੈਂ ਇਹ ਸੁਣਾ ਵੀ ਦਾਰੂ ਨਾਲ ਮੇਰਾ ਘਰ ਵੀ ਖਰਾਬ ਹੋਇਆ। ਇਹ ਗੱਲ ਜਿਹੜੀ ਹੈ ਨਾ ਇੱਥੇ ਵੱਜਣੀ ਚਾਹੀਦੀ ਹੈ ਤੁਹਾਡੇ। ਉਹ ਯਾਰ ਦਾਰੂ ਨੇ ਬਹੁਤ ਘਰ ਖਰਾਬ ਕਰਤੇ। ਪਤਾ ਨਹੀਂ ਕਿੰਨਿਆਂ ਦੀ ਰੇਸ਼ੋ ਦੇ ਵਿੱਚ ਹਮੇਸ਼ਾ ਅਖਬਾਰ ਦੇ ਵਿੱਚ ਸਾਨੂੰ ਸੁਣਨ ਨੂੰ ਆਉਂਦਾ ਕਿ ਅੱਜ ਇੰਨੀਆਂ ਮੌਤਾਂ ਇੱਥੇ ਹੋ ਗਈਆਂ, ਅੱਜ ਇੰਨੀਆਂ ਮੌਤਾਂ ਇੱਥੇ ਹੋ ਗਈਆਂ। ਹਸਪਤਾਲਾਂ ਦੇ ਵਿੱਚ ਜਾ ਕੇ ਦੇਖੋ, ਉੱਥੇ ਲੀਵਰਾਂ ਦੀ ਬਿਮਾਰੀ ਦੇ ਨਾਲ ਮਰੀਜ਼ ਭਰੇ ਪਏ ਨੇ। ਕਿਹਦੇ ਕਰਕੇ? ਦਾਰੂ ਕਰਕੇ। ਆਪਾਂ ਇੱਕ ਬਹਾਨਾ ਲੱਭਿਆ ਹੋਇਆ ਕਿ ਦੋ ਪੈਗ ਰੋਜ਼ ਲਾਉਣ ਦੇ ਨਾਲ ਬੰਦਾ ਸਿਹਤਮੰਦ ਰਹਿੰਦਾ ਜੀ, ਕਦੇ ਹਾਰਟ ਅਟੈਕ ਨਹੀਂ ਆਉਂਦਾ, ਖੂਨ ਪਤਲਾ ਰਹਿੰਦਾ। ਯਾਰ ਹੋਰ ਬਹੁਤ ਤਰੀਕੇ ਨੇ। ਇਹ ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਪੰਜ ਕਦੋਂ ਹੋ ਜਾਂਦੇ ਨੇ ਨਾ ਇਹ ਪਤਾ ਨਹੀਂ ਲੱਗਦਾ। ਜਿਹੜੀ ਕਦੇ ਕਦਾਈ ਪੀਤੀ ਜਾਂਦੀ ਹੈ ਨਾ ਉਹਨੂੰ ਤਾਂ ਆਪਾਂ ਕਹਿ ਸਕਦੇ ਹਾਂ ਜੀ ਵੀ ਡਾਕਟਰ ਨੇ ਕਿਹਾ ਪੀ ਲਈ, ਪਰ ਜਿਹੜੀ ਰੋਜ਼ ਦੋ ਪੈਗ ਲਾਉਣ ਵਾਲੀ ਆਦਤ ਹੈ ਨਾ ਉਹਨੂੰ ਆਦਤ ਨਹੀਂ ਕਹਿੰਦੇ, ਮਜਬੂਰੀ ਕਹਿ ਦਿੰਦੇ ਹਾਂ। ਉਹ ਇਨਸਾਨ ਦੇ ਸਰੀਰ ਦੀ ਮਜਬੂਰੀ ਬਣ ਜਾਂਦੀ ਹੈ। ਜਿਹੜਾ ਬੰਦਾ ਰੋਜ਼ ਪੀਂਦਾ ਨਾ, ਇੱਕ ਕਰਕੇ ਦੇਖਿਓ ਤਜਰਬਾ, ਜਿਹੜਾ ਬੰਦਾ ਰੋਜ਼ ਪੀਂਦਾ ਨਾ ਉਹ ਦੋ ਦਿਨ ਨਾ ਵਿੱਚੋਂ ਪੀਵੇ। ਦੋ ਪੈਗ ਜਿਹੜੇ ਕਹਿੰਦੇ ਨਾ ਯਾਰ ਮੈਂ ਤਾਂ ਪੈਣ ਲੱਗੇ ਸਿਰਫ ਦੋ ਪੈਗ ਹੀ ਲਾਉਂਦਾ, ਉਹ ਸਿਰਫ ਦੋ ਜਾਂ ਤਿੰਨ ਜਾਂ ਚਾਰ ਦਿਨ ਇੱਕ ਵਾਰ ਰੋਕ ਕੇ ਦੇਖੇ। ਜੇ ਤੁਹਾਡੇ ਹੱਥ ਨਾ ਕੰਬਣ ਲੱਗ ਗਏ ਮੇਰਾ ਨਾਂ ਬਲਟਾ ਦਿਓ, ਕਿਉਂਕਿ ਮੈਂ ਦੇਖਿਆ ਇਹ, ਬਹੁਤ ਨੇੜਿਓਂ ਦੇਖਿਆ ਇਹ ਕਿ ਦਾਰੂ ਪੀਣ ਵਾਲੇ ਇਨਸਾਨ ਦੇ ਨਾਲ ਕੀ ਹੁੰਦਾ। ਗੁਰਦੇ ਫੇਲ ਹੋ ਜਾਂਦੇ ਨੇ, ਡਾਇਲਸਿਸ ਕਰਾਉਣੀ ਪੈਂਦੀ ਆ, ਆਏ ਮਹੀਨੇ ਸੋਰੀ ਆਏ ਹਫ਼ਤੇ, ਆਏ ਹਫ਼ਤੇ ਡਾਇਲਸਿਸ ਕਰਾਉਣੀ ਪੈਂਦੀ ਹੈ। ਅਤੇ ਮਹਿਸੂਸ ਕੀਤਾ ਇਸ ਦਰਦ ਨੂੰ ਮੈਂ। ਬੇਨਤੀ ਹੈ ਯਾਰ ਸਾਡੀ ਹੱਥ ਜੋੜ ਕੇ ਕਿ ਇਹਨੂੰ ਆਪਣੇ ਸ਼ਗਨਾਂ ਦੇ ਕੰਮ ਦੇ ਵਿੱਚ ਵੀ ਨਾ ਲੈ ਕੇ ਆਓ। ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਜਿਨ੍ਹਾਂ ਦੇ ਹੁਣ ਅੱਗੇ ਪ੍ਰੋਗਰਾਮ ਨੇ ਵਿਆਹ ਸ਼ਾਦੀਆਂ 'ਤੇ, ਕਿਉਂਕਿ ਸ਼ੁਰੂਆਤ ਹੀ ਉੱਥੋਂ ਹੁੰਦੀ ਆ। ਜਿਹੜਾ ਬੰਦਾ ਨਹੀਂ ਪੀਂਦਾ ਨਾ ਉਹਨੂੰ ਵੀ ਉਹ ਲਾਲਾ ਲਾਲਾ ਖਿੱਚ ਲਾ ਇਹ ਕਹਿ ਕੇ ਉਹਨੂੰ ਮਜਬੂਰ ਕੀਤਾ ਜਾਂਦਾ, ਇੱਕ ਸਟੈਂਡਰਡ ਬਣਾ ਲਿਆ ਦਾਰੂ ਨੂੰ। ਮਾੜੀ ਚੀਜ਼ ਆ ਯਾਰ, ਪੀਣ ਵਾਲੇ ਨੂੰ ਵੀ ਪਤਾ, ਪਿਆਉਣ ਵਾਲੇ ਨੂੰ ਵੀ ਪਤਾ, ਫਿਰ ਇਹਨੂੰ ਆਪਣੀਆਂ ਮਹਿਫਲਾਂ ਦੇ ਵਿੱਚ ਹਰ ਚੀਜ਼ ਦੇ ਵਿੱਚ ਸ਼ਰੀਕ ਕਿਉਂ ਕਰਦੇ ਹੋ? ਚਲੋ ਕਈਆਂ ਦਾ ਹੁੰਦਾ, ਕਈਆਂ ਨੂੰ ਕਰਦੇ ਨੇਗੇ, ਕਈਆਂ ਦੀ ਜਿੱਦਾਂ ਆਪਾਂ ਕਹਿ ਦਈਏ ਕਿ ਰਿਸ਼ਤੇਦਾਰੀਆਂ ਉੱਦਾਂ ਦੀਆਂ ਨੇ, ਕਰਨਾ ਪੈਂਦਾ। ਪਰ ਇੱਕ ਚੀਜ਼ ਕਦੇ ਨਾ ਭੁੱਲੋ, ਲਿਮਿਟ, ਕਿਉਂਕਿ ਲਿਮਿਟ ਤੋਂ ਵੱਧ ਹਮੇਸ਼ਾ ਖਰਾਬ ਹੀ ਕਰਦਾ। ਸਾਡੀ ਬੇਨਤੀ ਆ ਕਿ 31 ਮਾਰਚ, ਵੈਸੇ ਕੱਲ੍ਹ ਸੀ, ਇਹ ਖਿਆਲ ਸਾਨੂੰ ਰਾਤ ਨੂੰ ਆਇਆ ਕਿ ਅੱਜ ਠੇਕੇ ਟੁੱਟੇ ਆ ਅਤੇ ਅੱਜ ਦਾਰੂ ਸਸਤੀ ਹੋ ਗਈ, ਪਰ ਸਾਡੇ ਦਿਮਾਗ 'ਚ ਇਹ ਚੱਲਦਾ ਸੀਗਾ ਕਿ ਅੱਜ ਦੇ ਦਿਨ ਦੇ ਵਿੱਚ ਕਿੰਨੇ ਲੋਕ ਨੇ ਜਿਨ੍ਹਾਂ ਨੇ ਫਾਲਤੂ ਖਰਚਾ ਕਰਨਾ। ਸੋਚਿਆ ਇਸ ਚੀਜ਼ ਨੂੰ? ਕਦੇ ਵੀ ਸੋਚਿਓ। ਇਸ ਕਰਕੇ ਨਾ ਪਰੇ ਰਹੋ ਯਾਰ ਇਹਨਾਂ ਚੀਜ਼ਾਂ ਤੋਂ। ਪਲੀਜ਼ ਰਿਕੁਐਸਟ ਆ, ਪੀਣੀ ਆ ਆਰਾਮ ਨਾਲ ਪੀਓ, ਕੋਈ ਚੱਕਰ ਨਹੀਂਗਾ। ਜੇ ਨਹੀਂ ਰਹਿ ਸਕਦੇ ਪੀਓ, ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਜਿਹੜੇ ਦੋ ਪੈਗ ਵਾਲੀ ਰੂਟੀਨ ਆ ਉਹ ਰੱਖੋ। ਪਰ ਆ ਬੋਤਲਾਂ ਵਾਲਾ, ਤਲੀ ਵਾਲਾ, ਪੇਟੀਆਂ ਵਾਲਾ ਇਹੋ ਜਿਹੇ ਰਿਵਾਜ਼ ਜੇ ਨਾ ਪਾਓ ਯਾਰ। ਇਹ ਪਹਿਲਾਂ ਨਹੀਂ ਸੀ ਹੁੰਦੇ, ਇਹ ਹੋਣੇ ਸ਼ੁਰੂ ਹੋਏ ਨੇ ਅਤੇ ਇਹ ਅੱਜ ਦੇ ਟਾਈਮ ਲਈ ਮਾੜੇ ਨੇ। ਜੇ ਵੀਡੀਓ ਵਧੀਆ ਲੱਗੀ ਨਾ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਥੈਂਕ ਯੂ ਸੋ ਮੱਚ।